छोटे हुंदे तो ही सारे कहंदे सी कि तू बहुत सुरीला गौनी है, तेरी आवाज एनी मिठी है कि सीधा दिला विच घर कर जांदी है, देखना एक दिन तेरी आवाज ही तेरी पहचान बनेगी। पर सब तो वड्डा सवाल सी किवें, ते इस सवाल दा जवाब दिता वॉइस ऑफ पंजाब ने, जिसने मेरी आवाज नू घर घर पहुंचाया, ते सचमुच आवाज ही मेरी पहचान बन गई। अज सलाम कर दी है इस मंच नू सोनाली डोगरा। हीर बन गईया मैं फकीर बन गईया, हीर बन गईया मैं फकीर बन गईया, हीर बन गईया मैं फकीर बन गईया, हीर बन गईया मैं फकीर बन गईया। अज तो मैं तेरी ही, अज तो मैं तेरी ही जागीर बन गईया, हीर बन गईया मैं फकीर बन गईया, हीर बन गईया मैं फकीर बन गईया। छट के जमाने नू मैं तेरे नाल मंगीया, इश्क तेरे दे विच सजना मैं रंगीया, रांझन ढूंढन मैं चली, ते मैनू रांझन मिलिया ना, रांझन ढूंढन मैं चली, रब मिलिया ते मैनू राजा ना मिलिया है, ते रब रांझे वरगा नाही। छट के जमाने नू मैं तेरे नाल मंगिया, इश्क तेरे दे विच सजना मैं रंगिया, छट के जमाने नू मैं तेरे नाल मंगिया, इश्क तेरे दे विच सजना मैं रंगिया, कदमा च तेरी मैं, कदमा च तेरी मैं अखीर बन गईया, हीर बन गईया मैं फकीर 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 बन गईया। तेरे बाजू दिल दया मैर मवे, तेरे बाजू दिल दया मैर मवे, साडा जीवना केड़े कम दाए, तेरे बाजू दिल दया मैर मवे, तेरे बाजू दिल दया मैर मवे, साडा जीवना केड़े कम दाए, मेरे लूलू बिच मेरी नस नस बिच, मेरे लूलू बिच मेरी नस नस बिच, तेरी याद तू पा बजदा आ जा, अखियां उड़ीक दिया दिल वाजा मारदा, आजा परदेसिया, आजा परदेसिया वास्ता ही प्यार दा, आजा तेनू अखियां उड़ीक दिया सजना, तेनू अखियां उड़ीक दिया, आजा डोलना तेनू अखियां उड़ीक दिया, आजा डोलना तेनू अखियां उड़ीक दिया। रांझा करदी नी मैं आपे रांझा होई, रांझा रांझा करदी नी मैं आपे रांझा होई, रांझा रांझा करदी नी मैं आपे रांझा होई, रांझा रांझा करदी नी मैं आपे रांझा होई, सदियों नी मैनू ती दो रांझा, सदियों नी मैनू ती दो रांझा, हीर ना खो कोई बस, हीर ब
बन गईया मैं फकीर बन गईया हीर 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 बन गईया मैं फकीर बन गईया। कमाल कमाल कमाल, बहुत बहुत स्वागत है सोनाली डोगरा। थैंक यू सो मच। वॉइस ऑफ पंजाब सीजन 6 द विनर सोनाली डोगरा, वाकई क्या जबरदस्त शुरुआत की है तुसी इस एपिसोड दी, एक बार जोरदार ताड़ियां जी। सो जजेस करती ने फिर अपनी पुरानी यादा ताजिया। मैं साहिल साहिल सोनाली दा गाना सुन के मैनू ना अपने आप च माण महसूस हो रहा है कि मैं इस शो का हिस्सा, और इन्हें प्रूव करता कि ये वाकई विनर बनने दे लायक सी, ताही विनर बनी। वाह। तो इस नाले नाल जजेस तुहाडा भी बहुत बहुत स्वागत है जी, मेरे वालों प्यार भरी सत श्रीकाल तुहानू सारयां नू, कमल भाजी, रोशन भाजी, सचिन भाजी। सो बहुत ही वधिया शुरुआत सुनाली, हुण तुसीं रेडी हो फिर बच्चे दी परफॉर्मेंसिस नू इंजॉय करन दे वास्ते? हाँ जी बिल्कुल, मैं खुश हाँ एक्चुअली बहुत कि मैं इस शो ते परफॉर्म किया और बहुत कुछ सीखा सारे जजिस तो, अपने मैंटर किट्टू सर तो, सारे म्यूजिशियंस तो, मैं अपने आप को खुशकिस्मत समझती हूं। तुसी रेडी हो जाओ इन बच्चों की परफॉर्मेंसेस नु एंजॉय करने दे वास्ते। सो मैं तुम्हें रिक्वेस्ट करना चाहूंगा कि तुसी किट्टू पाजी दे नाल जाके बैठो प्लीज। थैंक यू। ते इस नाले नाल असी जोरदार ताड़ियां नाल स्वागत करना चाहवांगे साडे शो दी जिंद जान म्यूजिशियंस दा। देखिया दोस्तों किवें तुहाडियां मिठिया मिठिया यादां नूं ताज़ा कर दिंदा है हर एक एपीसोड। यह सिर्फ साडे ही शो दे विच हो सकदा है, नाम जिसका अमूल वॉइस ऑफ पंजाब छोटा चैम सीजन 3। इत्थे म्यूजिक दे नाल नाल मिलदी है जी एंटरटेनमेंट दी डोज बिल्कुल फ्री। दोस्तों साडे शो दे को प्रेजेंटर्स ने कोलगेट डेंटल क्रीम एंड गुड नाइट एडवांस एक्टिव प्लस सिस्टम, एसोसिएट स्पॉन्सर ने वैद्य ऋषिका अर्शकल। दोस्तों आज जी स्टूडियो राउंड का तीसरा एपिसोड, तो इस सीजन 3 दे लई हज़ारा बच्चों के सिटी ऑडिशन के चूज़ किए गए 65 सुरीले बच्चे मैगा ऑडिशन के वास्ते, तो फिर मैगा ऑडिशन के चूज़ किए गए 24 सुरीले बच्चे स्टूडियो राउंड वास्ते। उन्होंने 24 सुरीलियां छे छे के ग्रुप के वंड दिता गया। पिछले 2 एपीसोड 12 सुरीले बच्चे अपनी परफॉर्मेंसिस दे चुके हैं, अपनी पसंद के गीत परफॉर्म कर चुके हैं, तो आज अजी तीसरा एपीसोड। इस एपीसोड दे विच होणगे 6 होर सुरीले बच्चे जो अपनी पसंद दे गीत परफॉर्म करनगे। ते आओ जी फिर तुहाडी मुलाकात करवाउने आ जी अज दे इस एपीसोड दे 6 सुरीलियां दे नाल। सत श्री अकाल जी, नितिका मेरा नाम, गौणा मेरा करम, गुरदासपुर मेरा शहर, ते संगीत ही मेरा धर्म। मैं बचपन तो ही सिंगिंग सीखती आ रही हूँ क्योंकि मेरे पापा जी का सपना सी कि मैं एक फेमस सिंगर। मुंडा लंबड़ा दानी मुंडा, मैनू ड्राइंग करन दा ते क्रिकेट खेलने दा बहुत शौक है। मैनू उम्मीद है कि मैं अपने पापा दा सपना जरूर पूरा करूंगी। मेरा नाम है पंकज दास, मैं बठिंडा दा रहण वाला हाँ, ते मैं पिछले 7 साल तो सिंगिंग सीख रहा हाँ। दगा मैं कमावा, सिंगिंग दे नाल नाल मैं हारमोनियम तबला ढोलक भी सीखा। इतने आने वास्ते मैं बहुत गीत तैयार करके आया, तो मैं अपने आप से पूरा यकीन है कि मैं अगे तक जावांगा। रोहन प्रिंस वालों सारे सत श्री अकाल ते सलाम। गायकी है मेरा हुनर, तो मैं मुंडा नहीं कोई हाँ, तो मैं जलंधर शहर का रहने वाला हाँ। मैं पिछली बार भी ऑडिशन देने आया सी, तो मैं मैगा ऑडिशन विचों नहीं सिलेक्ट हो सकिया, इस बार पूरी मेहनत करके आया हाँ। तू सोची ना। सिंगिंग के नाल मैं पढ़ाई भी करता हाँ, तो 9वीं क्लास में पढ़ता हाँ। सिंगिंग तो इलावा मैं कबड्डी क्रिकेट खेलने का भी बहुत शौक, अते मैं जिन्ने भी गाने तैयार करके हैं मैनू पूरी उम्मीद है कि मैं अच्छी तरह निभा पाऊँ। शहर है मेरा पटियाला, तो शबनम मेरा नाम, और कुछ नहीं सजदा मैनू बिना संगीत दे, सवेर होवे भावें शाम। चिड़ियां दी चीचीनी, तोतियां दी टुकनी। मैनू सिंगिंग तो इलावा खेडन दा, पढ़न दा, ते डांस दा बहुत ज़्यादा शौक। मैनू मेरी गायकी ते पूरा विश्वास है कि मैं इस शो दे विच काफी अगे तक जावांगी। रग रग विच वसी आए गायकी, दिल विच है जुनून,
नाम है मेरा करणवीर, मेरा संगीत देगा तुहानू सुकून। टाटा है तेरे वास सक्षण दा। मैं खन्ने शहर दा रहण वाला हाँ, सिंगिंग दे नाल मैं पढ़ाई भी कर रहा हाँ। मैं दिल्ली स्टूडियो विच आ गया हाँ, अपना कमाल दिखाऊं। सत श्री अकाल जी, मेरा नाम है आनंद। ते मेरी गायकी नूं सुन के तुहानूं बहुत आएगा आनंद। तेरे बिना रोगी होए। मैं अमृतसर दा रहण वाला हाँ, ते एक बारी फिर आ गया मैं स्टूडियो राउंड दे विच धमाला पाउण। पिछली बारी मैं नहीं जित सकिया, ऐत के मैनूं पूरियां उम्मीदां ने कि मैं फाइनल तक पहुँच सका। ਸਤਿ ਸ਼੍ਰੀ ਅਕਾਲ ਬੱਚਿਓ। ਸਤਿ ਸ਼੍ਰੀ ਅਕਾਲ ਜੀ। ਇਹ ਮੈਨੂੰ ਵੈਸੇ ਪੁੱਛਣ ਦੀ ਲੋੜ ਨਹੀਂ ਹੈਗੀ ਕਿ ਤੁਸੀਂ ਕੌਨਫੀਡੈਂਟ ਹੋ, ਵਾਕਈ ਤੁਸੀਂ ਕੌਨਫੀਡੈਂਟ ਲੱਗ ਰਹੇ ਹੋ। ਅੱਜ ਹੈ ਜੀ ਤੀਸਰਾ ਐਪੀਸੋਡ, ਅਤੇ ਇਸ ਐਪੀਸੋਡ ਦੇ ਵਿੱਚ ਕੋਈ ਇਲੀਮੀਨੇਸ਼ਨ ਨਹੀਂ ਹੈਗੀ। ਬਸ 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 ਬਸ, ਠੀਕ ਹੈ। ਹੁਣ ਜਿਵੇਂ ਇਹ ਤਾਂ ਸੁਰ ਇੱਥੇ ਲਾਏ ਨੇ ਨਾ, ਓਏ ਇਹੋ ਜਿਹੇ ਸੁਰ ਵਧੀਆ ਵਧੀਆ ਸਿੰਗਿੰਗ ਦੇ ਵਿੱਚ ਵੀ ਲਾ ਦਿਓ, ਠੀਕ ਹੈ। ਹੁਣ ਵਧੀਆ ਵਧੀਆ ਪਰਫੋਰਮ ਕਰਨਾ, ਅਤੇ ਜੱਜਿਸ ਨੂੰ ਇੰਪ੍ਰੈਸ ਕਰਨਾ। ਜੱਜਿਸ ਦੇ ਨਾਲ ਨਾਲ ਜੋ ਇਸ ਨੂੰ ਦੇਖ ਰਹੇ ਨੇ ਉਹਨਾਂ ਨੂੰ ਵੀ ਇੰਪ੍ਰੈਸ ਕਰਨਾ। ਪ੍ਰੋਮਿਸ? ਪੱਕਾ? ਚਲੋ ਫਿਰ, ਬੈਸਟ ਆਫ ਲੱਕ। ਦੋਸਤੋ, ਹਾਲੇ ਤਾਂ ਸਿਰਫ ਸਟੂਡੀਓ ਰਾਊਂਡ ਦੇ ਦੋ ਐਪੀਸੋਡਸ ਹੋਏ ਨੇ, ਪਰ ਇਹ ਮੁਕਾਬਲਾ ਘਰ ਘਰ ਦੇ ਵਿੱਚ ਸਾਰੇ ਦੀ ਪਸੰਦ ਬਣ ਚੁੱਕਿਆ ਹੈ। ਅਤੇ ਇਸ ਗੱਲ ਤੋਂ ਇੱਕ ਅੰਦਾਜ਼ਾ ਆਪਾਂ ਲਾ ਸਕਦੇ ਹਾਂ ਕਿ ਜਿਵੇਂ ਜਿਵੇਂ ਇਹ ਮੁਕਾਬਲਾ ਅੱਗੇ ਵੱਧਦਾ ਜਾਏਗਾ, ਉਵੇਂ ਉਵੇਂ ਇਹ ਪਾਪੂਲੈਰਿਟੀ ਦੇ ਰਿਕਾਰਡ ਤੋੜਦਾ ਜਾਏਗਾ। ਜੀ ਹਾਂ ਦੋਸਤੋ, ਅੱਜ ਹੈ ਜੀ ਸਟੂਡੀਓ ਰਾਊਂਡ ਦਾ ਤੀਸਰਾ ਐਪੀਸੋਡ, ਅਤੇ ਇਸ ਦੇ ਵਿੱਚ ਸਾਡਾ ਪਹਿਲਾ ਸੁਰੀਲਾ ਚੈਂਪ ਆਪਣੇ ਪਸੰਦ ਦੇ ਗੀਤ ਨਾਲ ਨਵਾਂ ਰਿਕਾਰਡ ਬਣਾਏਗਾ। ਪਰ ਇਸ ਦੇ ਲਈ ਕਰਨਾ ਪਏਗਾ ਜੀ ਤੁਹਾਨੂੰ ਅਤੇ ਇਹਨਾਂ ਬੱਚਿਆਂ ਨੂੰ ਥੋੜ੍ਹਾ ਦਾ ਇੰਤਜ਼ਾਰ, ਕਿਉਂਕਿ ਵੇਲਾ ਹੋ ਗਿਆ ਜੀ ਇੱਕ ਛੋਟੀ ਜਿਹੀ ਬ੍ਰੇਕ ਦਾ। ਸੋ ਮਿਲਦੇ ਹਾਂ ਆਪਾਂ ਬ੍ਰੇਕ ਤੋਂ ਬਾਅਦ। ਵਾਂਸ ਮੋਰ ਹੋ ਜੇ ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਆ ਜੀ ਇਸ ਮੁਕਾਬਲੇ ਦੇ ਵਿੱਚ। ਇੱਥੇ ਮਿਊਜ਼ਿਕ ਦੇ ਨਾਲ ਨਾਲ ਤੁਹਾਨੂੰ ਮਿਲਦੇ ਆ ਜੀ ਐਂਟਰਟੇਨਮੈਂਟ ਦੀ ਡੋਜ਼ ਬਿਲਕੁਲ ਫ੍ਰੀ, ਤੇ ਇਹ ਹੈ ਜੀ ਅਮੁਲ ਵੌਇਸ ਆਫ ਪੰਜਾਬ ਛੋਟਾ ਚੈਂਪ ਸੀਜ਼ਨ 3। ਸਾਡੇ ਸ਼ੋਅ ਦੇ ਕੋ ਪ੍ਰੈਜ਼ੈਂਟਰਸ ਨੇ ਕੋਲਗੇਟ ਡੈਂਟਲ ਕਰੀਮ ਐਂਡ ਗੁੱਡ ਨਾਈਟ ਐਡਵਾਂਸ ਐਕਟਿਵ ਪਲੱਸ ਸਿਸਟਮ। ਐਸੋਸੀਏਟ ਸਪੌਂਸਰ ਨੇ ਵੈਦ ਰਿਸ਼ਿਕਾ ਅਰਸ਼ਕਲਪ। ਕਿੱਟੂ ਭਾਅ ਜੀ, ਸਚਿਨ ਭਾਅ ਜੀ, ਮਤਲਬ ਜੱਜਿਸ ਕੀ ਹੋ ਰਿਹਾ ਹੁਣ? ਪਹਿਲੀ ਪਰਫਾਰਮੈਂਸ ਆਉਣ ਵਾਲੀ ਹੈ, ਪਰ ਇਹ ਪਤਾ ਨਹੀਂ ਸਿਮਰਨ ਕਿੱਥੇ ਰਹਿ ਗਈ ਹੈ। ਮੈਨੂੰ ਇਹ ਲੱਗ ਰਿਹਾ ਸਚਿਨ ਭਾਅ ਜੀ ਕਿ ਜਿਹੜੀ ਆ ਨਹੀਂ ਰਹੀ ਨਾ, ਇਹ ਕੋਈ ਵਾਕਈ ਕੋਈ ਸ਼ਰਾਰਤ ਕਰੂਗੀ। ਯਾਰ ਸਾਹਿਲ, ਮੈਨੂੰ ਤਾਂ ਹੋਰ ਕੋਈ ਸ਼ੱਕ ਲੱਗ ਰਿਹਾ। ਕੀ? ਮੈਨੂੰ ਲੱਗਦਾ ਤੂੰ ਕੋਈ ਸ਼ਰਾਰਤ ਕੀਤੀ ਅੱਜ। ਨਹੀਂ ਨਹੀਂ ਭਾਅ ਜੀ, ਮੈਂ ਕਿੱਥੇ ਸ਼ਰਾਰਤ ਕਰ ਸਕਦਾ। ਨਹੀਂ ਨਹੀਂ ਕਿੱਟੂ ਭਾਅ ਜੀ, ਬਿਲਕੁਲ ਸਚਿਨ ਸਰ, ਸਾਹਿਲ ਭਾਅ ਜੀ ਨੇ ਸ਼ਰਾਰਤ ਕੀਤੀ ਹੈ। ਅੱਜ ਇਹ ਮੈਨੂੰ ਮੇਕਅਪ ਰੂਮ ਵਿੱਚ ਕੁੰਡੀ ਲਾਏ ਸੀ। ਸ਼ੇਮ ਔਨ ਯੂ ਸਾਹਿਲ, ਹੁਣ ਤੂੰ ਛੋਟੇ ਛੋਟੇ ਬੱਚਿਆਂ ਨੂੰ ਵੀ ਕੁੰਡੀਆਂ ਲਾਏਗਾ। ਮੈਂ ਕਿਹਾ ਸੀ ਪਹਿਲਾਂ ਹੀ ਕਿ ਸਾਹਿਲ ਦੀ ਕਰਤੂਤ ਹੈ। ਇਹ ਪੱਕੀ ਗੱਲ ਹੈ, ਹੋ ਸਕਦੀ ਹੈ, ਕਿਉਂਕਿ ਸਾਡੇ ਟਾਈਮ ਵੀ ਤੁਸੀਂ ਬਹੁਤ ਹੀ ਪੰਗੇ ਲੈਂਦੇ ਸੀ ਸਾਡੇ ਨਾਲ। ਆਪਾਂ ਕੁੰਡੀਆਂ ਪਟਾ ਦੇਣੀਆਂ ਭਾਅ ਜੀ। ਤੁਸੀਂ ਦੇਖੋ, ਕੱਲ ਇਹਨੇ ਮੈਨੂੰ ਕੁੰਡੀ ਲਾਈ ਸੀ, ਅੱਜ ਮੈਂ ਇਹਨੂੰ ਕੁੰਡੀ ਲਾਤੀ, ਹਿਸਾਬ ਬਰਾਬਰ। ਕੋਈ ਨਹੀਂ ਕੋਈ ਨਹੀਂ, ਕਰ ਲਓ ਹਿਸਾਬ ਬਰਾਬਰ। ਹੁਣ ਮੈਂ ਵੀ ਤੁਹਾਡੇ ਨਾਲ ਗੁੱਸਾ, ਮੈਂ ਨਹੀਂ ਕਰਨੀ ਤੁਹਾਡੇ ਨਾਲ ਗੱਲ। ਕੱਟੀ ਸਿਮਰਨ ਕਿੱਟੂ ਭਾਅ ਜੀ, ਜੱਜਿਸ ਹੈ ਤਾਂ ਮੇਰੀ ਛੋਟੀ ਭੈਣ ਨਾ, ਸਾਡੀ ਸਾਰਿਆਂ ਦੀ ਮਿਰਚੀ, ਇਹ ਕਿਵੇਂ ਨਾਰਾਜ਼ ਹੋ ਸਕਦੀ ਹੈ? ਹੈਂ, ਨਾਰਾਜ਼ ਨਾ ਹੋ, ਤੂੰ ਨਾਰਾਜ਼ ਨਾ ਹੋ, ਤੇਰੀ ਹੁਣੇ ਆਪਾਂ ਨਾਰਾਜ਼ਗੀ ਦੂਰ ਕਰਦੇ ਹਾਂ। ਕੋਈ ਗੱਲ ਨਹੀਂ, ਹਿਸਾਬ ਹੀ ਲਿੱਤਾ ਮੈਂ। ਹੈਂ, ਚਲੋ ਆਪਾਂ ਇੱਕ ਛੋਟਾ ਜਿਹਾ ਕੰਮ ਕਰਦੇ ਹਾਂ, ਆਪਾਂ ਨਾ ਫਸਟ ਚੈਂਪ ਨੂੰ ਬੁਲਾਉਂਦੇ ਹਾਂ, ਉਹਨਾਂ ਦੀ ਪਰਫਾਰਮੈਂਸ ਦੇਖ ਕੇ ਤੂੰ ਪੱਕਾ ਖੁਸ਼ ਹੋ ਜਾਏਗੀ, ਫਿਰ ਨਾਰਾਜ਼ਗੀ ਦੂਰ। ਬੁਲਾਈਏ? ਬੁਲਾ ਲਓ। ਠੀਕ ਹੈ ਦੋਸਤੋ, ਫਿਰ ਸੱਦਾ ਦਿੰਦੇ ਹਾਂ ਜੀ ਛੋਟੇ ਚੈਂਪ ਨੂੰ। ਆ ਰਹੀ ਹੈ ਜੀ ਗੁਰਦਾਸਪੁਰ ਤੋਂ ਨਿਤਿਕਾ। ਸਾਰੀਆਂ ਇਹ ਗੱਲਾਂ ਬਸ ਚੰਗੀਆਂ ਨੇ ਮੇਰੇ ਦਿਲਦਾਰ ਦੀਆਂ, ਕਾਹੇ ਥਾਂ ਥਾਂ
ਜਦੋਂ ਖੜਦੀ ਉਹ ਜੀ ਵੀ ਜੀ ਪੱਗ ਨਾਲ ਠੰਡੀ ਮੱਛੀ ਚੜਦੀ ਉੜਦੇ ਪਜਾਮੇ ਦੀ ਕਰੀਜ ਜਦੋਂ ਖੜਦੀ ਉਹ ਜੀ ਵੀ ਜੀ ਪੱਗ ਨਾਲ ਠੰਡੀ ਮੱਛੀ ਚੜਦੀ ਥਰਡ ਐਪੀਸੋਡ ਦੀ ਫਸਟ ਪਰਫਾਰਮੈਂਸ ਨਿਤਿਕਾ ਵੱਲੋਂ ਮਜ਼ਾ ਆਇਆ? ਹਾਂਜੀ, ਓਕੇ, ਦੈਟਸ ਗ੍ਰੇਟ। ਪਰ ਆਪਾਂ ਜੱਜਸ ਤੋਂ ਪੁੱਛਦੇ ਹਾਂ ਕਿ ਉਹਨਾਂ ਨੇ ਇਸ ਪਰਫਾਰਮੈਂਸ ਨੂੰ ਇੰਜੋਏ ਕੀਤਾ। ਸ਼ੁਰੂਆਤ ਸਚਿਨ ਭਾਜੀ। ਬਾਈ ਇੱਦਾਂ ਹੈ, ਕਮੈਂਟ ਤਾਂ ਉਦੋਂ ਹੋਣਗੇ ਜੇ ਇਹਨੇ ਸਾਨੂੰ ਉੱਥੇ ਬੁਲਾਇਆ, ਨਾਲ ਭੰਗੜਾ ਪਵਾਇਆ। ਅੱਛਾ, ਫਿਰ ਕਮੈਂਟ ਮਿਲਣਗੇ, ਇੱਦਾਂ ਕਮੈਂਟ ਨਹੀਂ ਮਿਲਦੇ ਅੱਜ। ਸਚਿਨ ਭਾਜੀ ਨੱਚਣ, ਅਸੀਂ ਤਾਂ ਕਾਲੇ ਹੋਏ ਪਏ ਹਾਂ ਨੱਚਣ ਨੂੰ। ਹੋ ਜਾਓ ਫਿਰ ਸ਼ੁਰੂ, ਵਾਂਸ ਮੋਰ ਹੋ ਜਾਏ। ਛਾਗੇ ਜੀ, ਛਾਗੇ। ਵੈਰੀ ਗੁੱਡ, ਵੈਰੀ ਗੁੱਡ, ਵੈਰੀ ਗੁੱਡ। ਮੇਰੇ ਲਈ ਇਹ ਪਰਫਾਰਮੈਂਸ ਸੀ ਸੁਪਰ ਡੂਪਰ। ਕਿਆ ਬਾਤ ਹੈ, ਇਹ ਆਪਾਂ ਇੱਥੇ ਖੜੇ ਖੜੇ ਪੁੱਛ ਲੈਂਦੇ ਹਾਂ। ਹੋਰ ਕੁਛ ਨਹੀਂ, ਕਮਲ ਭਾਜੀ ਤੋਂ ਵੀ, ਕਿੱਟੂ ਭਾਜੀ ਤੋਂ ਵੀ। ਨਿਤਿਕਾ, ਗੋਡ ਬਲੈਸ ਯੂ ਬੱਚੇ। ਥੈਂਕ ਯੂ ਸਰ, ਇੰਨਾ ਸੋਹਣਾ ਗਾਇਆ, ਜਿਉਂਦੀ ਰਹਿ। ਥੈਂਕ ਯੂ ਸਰ, ਬਹੁਤ ਅੱਛੇ ਨਿਤਿਕਾ। ਇਹ ਇਸ ਗੱਲ ਦਾ ਸਬੂਤ ਹੈ ਜੇ ਅਸੀਂ ਸਾਰੇ ਇੱਥੇ ਆਏ ਹਾਂ ਤਾਂ ਓਬਵੀਅਸਲੀ ਖੁਸ਼ ਹੋਏ ਹਾਂ ਨਾ। ਸੋ ਤੁਹਾਡੀ ਪਰਫਾਰਮੈਂਸ ਕੈਂਡ ਪਰਫਾਰਮੈਂਸ ਸੀ, ਗੋਡ ਬਲੈਸ ਯੂ। ਥੈਂਕ ਯੂ ਸਰ। ਕਿੱਟੂ ਭਾਜੀ, ਬਹੁਤ ਹੀ ਜ਼ਬਰਦਸਤ ਸ਼ੁਰੂਆਤ। ਉੱਥੋਂ ਤੋਂ ਇੱਥੇ ਤੱਕ ਦਾ ਸਫ਼ਰ ਜਿਹੜਾ ਨਾ, ਉਹ ਬਹੁਤ ਮਾਇਨੇ ਰੱਖਦਾ ਆਪਣੇ ਵਾਸਤੇ, ਪਰਫਾਰਮੈਂਸ ਵਾਸਤੇ ਬਹੁਤ ਮਾਇਨੇ ਰੱਖਦਾ। ਔਰ ਅੱਜ ਇਸ ਕੁੜੀ ਨੇ ਪ੍ਰੂਵ ਕਰਤਾ। ਵੈਲ ਡਨ ਬੇਟਾ। ਦੀਦੀ ਜੀ, ਤੁਹਾਨੂੰ ਕਿਵੇਂ ਲੱਗਿਆ? ਕੁੜੀਆਂ ਹਮੇਸ਼ਾ ਛਾ ਜਾਂਦੀਆਂ ਨੇ, ਅੱਜ ਵੀ ਕੁੜੀ ਛਾ ਗਈ, ਔਰ ਸਿਮਰਨ ਵੀ ਛਾ ਰਹੀ ਹੈ, ਨਿਤਿਕਾ ਵੀ ਛਾ ਰਹੀ ਹੈ, ਔਰ ਮੈਂ ਵੀ ਕੋਸ਼ਿਸ਼ ਕਰ ਰਹੀ ਹਾਂ ਥੋੜ੍ਹੀ ਥੋੜ੍ਹੀ ਛਾਣ ਦੀ। ਚਲੋ, ਥੈਂਕ ਯੂ ਸੋ ਮਚ ਸੋਨਾਲੀ, ਥੈਂਕ ਯੂ ਸੋ ਮਚ ਅਜੀਤ, ਥੈਂਕ ਯੂ ਸੋ ਮਚ ਕਿੱਟੂ ਭਾਜੀ, ਆਓ ਜੀ ਪਲੀਜ਼, ਜ਼ੋਰਦਾਰ ਤਾੜੀਆਂ, ਜ਼ੋਰਦਾਰ ਤਾੜੀਆਂ ਇਹਨਾਂ ਦੇ ਲਈ ਵੀ, ਭਰਾਵਾਂ ਲਈ ਸਾਡੇ। ਐਂਡ ਥੈਂਕ ਯੂ ਸੋ ਮਚ ਨਿਤਿਕਾ। ਦੇਖ ਸਿਮਰਨ, ਇਹ ਨਾਰਾਜ਼ਗੀ ਛੱਡਦੇ, ਹੁਣ ਤਾਂ ਮੇਰੇ ਖਿਆਲ ਨਾਲ ਨੇ ਨਾਰਾਜ਼ਗੀ ਛੱਡ ਦਿੱਤੀ ਹੋਣੀ ਆ। ਮੈਂ ਹਾਲੇ ਵੀ ਨਾਰਾਜ਼ ਹਾਂ। ਕਮਲ ਭਾਜੀ, ਕਮਾਲ ਹੋਈ ਪਈ ਹੈ, ਮੰਨਦੀ ਨਹੀਂ ਪਈ ਇਹ। ਸਾਹਿਲ ਯਾਰ, ਵੈਸੇ ਤੇਰੇ ਲਈ ਬਹੁਤ ਵੱਡੀ ਗਲਤ ਗੱਲ ਹੈ। ਕਿਉਂ? ਪਤਾ ਤੈਨੂੰ ਤੂੰ ਕਿੰਨਾ ਗਲਤ ਕੀਤਾ ਸਿਮਰਨ ਨਾਲ, ਉਹਨੂੰ ਹੁਣ ਮਨਾਉਣਾ ਮੁਸ਼ਕਿਲ ਹੋ ਜਾਊਗਾ ਤੈਨੂੰ। ਕਮਲ ਭਾਜੀ, ਗੱਲ ਤਾਂ ਸਹੀ ਹੈ, ਇਹਨੂੰ ਮਨਾਉਣਾ ਸ਼ੁਮਕਿਲ, ਸੋਰੀ ਸੋਰੀ, ਟੰਗ ਟਵਿਸਟ ਹੋ ਗਈ, ਮੁਸ਼ਕਿਲ ਹੋ ਜਾਣਾ ਹਨਾ। ਉਹ ਕੀ ਹੈ? ਦੌੜ, ਹਾਂ, ਇੱਕ ਆਈਡੀਆ ਆਇਆ ਮੈਨੂੰ ਕਮਲ ਭਾਜੀ, ਇੱਕ ਆਈਡੀਆ ਆਇਆ ਮੇਰੇ ਦਿਮਾਗ ਦੇ ਵਿੱਚ ਇਸ ਕੁੜੀ ਨੂੰ ਮਨਾਉਣ ਦਾ। ਪੁੱਛੋ ਕੀ? ਕੀ ਜੀ? ਉਹ ਆਈਡੀਆ ਇਹ ਹੈ ਕਿ ਮੇਰੀ ਟੰਗ ਟਵਿਸਟ ਹੋਣ ਦੇ ਨਾਲ ਮੇਰੇ ਦਿਮਾਗ ਦੇ ਵਿੱਚ ਇੱਕ ਗੇਮ ਆਈ ਹੈ। ਗੇਮ? ਵਾਓ, ਕਿਹੜੀ ਗੇਮ? ਇਹ ਗੇਮ ਹੈਗੀ ਹੈ ਟੰਗ ਟਵਿਸਟਰ। ਟੰਗ ਟਵਿਸਟ? ਹਾਂ, ਦੱਸੋ ਦੱਸੋ ਕਿਹੜੀ ਟੰਗ ਟਵਿਸਟ ਹੈ? ਇਹ ਟੰਗ ਟਵਿਸਟਰ ਹੈਗਾ ਡਬਲ ਬਬਲ ਗਮ, ਬਬਲ ਡਬਲ ਗਮ। ਠੀਕ ਹੈ ਸਿਮਰਨ, ਦੱਸ ਕਿੰਨਾ ਤੋਂ ਸ਼ੁਰੂਆਤ ਕਰੀ? ਕਿੱਟੂ ਭਾਜੀ ਤੋਂ ਕਰੀਏ? ਕਿੱਟੂ ਭਾਜੀ ਤੁਸੀਂ ਦੱਸੋ। ਡਬਲ ਬਬਲ ਗਮ, ਬਬਲ ਡਬਲ ਗਮ। ਤੇ ਹੁਣ ਸਚਿਨ ਭਾਜੀ ਇਹ ਟੰਗ ਟਵਿਸਟਰ ਬੋਲਣਗੇ। ਓਏ ਲਓ ਜੀ, ਫਿਰ ਆਣ ਦਿਓ। ਹੁਰ, ਡਬਲ ਬਬਲ ਗਮ, ਬਬਲ ਡਬਲ ਗਮ, ਡਬਲ ਬਬਲ ਗਮ, ਬਬਲ ਡਬਲ ਗਮ, ਡਬਲ ਬਬਲ ਗਮ, ਬਬਲ ਡਬਲ ਬਬਲ ਗਮ, ਬਬਲ ਡਬਲ ਗਮ, ਡਬਲ ਬਬਲ ਗਮ,
डबल बबल गम बबल डबल गम डबल बबल गम बबल डबल गम नहीं नहीं मेरे बीच रोक गया ये रोक गया नहीं डबल बम डबल बबल गम बबल डबल गम डबल बबल गम बबल डबल गम डबल बबल गम बबल डबल गम तीन बार ताड़ियां साहिल जरा तू बोल के दिखाई जरा डबल बबल गम बबल डबल गम बबल डबल गम बबल बबल बस एक सेकंड हाँ जी बच्चों डबल बबल गम बबल डबल गम डबल बबल गम बबल डबल गम डबल बबल गम बबल डबल गम डबल बबल लो जी हाले तक सोनाली ने सबसे ज्यादा बार बोला सिमरन हुण तेरी बारी है डबल बबल गम बबल डबल गम डबल बबल गम बबल डबल गम डबल नहीं फिर भी दो बारी तो बोलिए दो बार सो इस गेम के विनर ने सोनाली डोगरा जोरदार ताड़ियां सोनाली डोगरा वास्ते सो ए मस्ती भरा माहौल इसी तरह बनया रहेगा जी हुण इस मस्ती भरे माहौल दे विच थोड़ा जा आपां संगीत भी ऐड कर दिए यस वारी आ गई है जी अगले चैंप नूं बुलाउण दी तेज दिली आ रहा जी पंकज अल्लाह बिस्मिल्लाह तेरी जुगनी पीर मौला अली तेरी जुगनी अल्लाह बिस्मिल्लाह तेरी जुगनी पीर मौला अली तेरी जुगनी आई मेरा वाले आवे जुगनी अली मौला अली तेरी जुगनी जुगनी कतदी चरखा ओ ना लैंदी साईं दा जुगनी कतदी चरखा ਉੱਤੇ ਅਮਲਾ ਦਾ ਤੰਦ ਪਾਈ
पंकज दास आहा क्या बात है किन्ने तो पूछिए सब तो पहला सचिन सर तो एक यू दी कमी रह गई नहीं तो पंकज उदास ही हो जाना सी पंकज बहुत अच्छा गाया थैंक यू सर पूरा शुरू तो लेके एंड तक एंड ते मैनू लगता थोड़ा जा जिवें थक गया सी ਤਾਂ ਥੋੜ੍ਹਾ ਜਿਹਾ ਐਂਡ 'ਤੇ ਢਿੱਲਾ ਪੈ ਗਿਆ ਅਦਰਵਾਈਜ਼ ਬਹੁਤ ਵਧੀਆ ਗਾਇਆ ਪੂਰਾ ਗਾਣਾ ਸੁਰ 'ਚ ਗਾਇਆ ਔਰ ਜਿੱਦਾਂ ਦਾ ਗਾਣੇ ਦਾ ਫੀਲ ਹੈ ਔਰ ਜਿੱਦਾਂ ਦੇ ਜੋ ਇੱਕ ਇਸ ਗਾਣੇ ਨੂੰ ਜੋ ਜਿਸ ਚੀਜ਼ ਦੀ ਲੋੜ ਹੈ ਜਿਸ ਤਰ੍ਹਾਂ ਦੇ ਐਕਸਪ੍ਰੈਸ਼ਨ ਦੀ ਹੈ ਬੋਡੀ ਲੈਂਗੁਏਜ ਦੀ ਉਹ ਪਰਫੈਕਟ ਸੀ ਯਾਰ ਥੈਂਕ ਯੂ ਸਰ ਸੋ ਮੇਰੇ ਲਈ ਇਹ ਹੈ ਸੁਪਰ ਹਿੱਟ ਪਰਫਾਰਮੈਂਸ ਥੈਂਕ ਯੂ ਸਰ ਕਮਲ ਪਾਜੀ ਤੁਸੀਂ ਦੱਸੋ ਪੰਕਜ ਜੀ ਹਾਂਜੀ ਸਰ ਛਾ ਗਿਆ ਜੀ ਫਿਰ ਹੈ ਥੈਂਕ ਯੂ ਸਰ ਗੋਡ ਬਲੈਸ ਯੂ ਅਤੇ ਸੁਰ ਦਾ ਬੱਚੇ ਧਿਆਨ ਰੱਖੋ ਥੋੜ੍ਹਾ ਜਿਹਾ ਨੈਕਸਟ ਟਾਈਮ ਠੀਕ ਹੈ ਬਾਕੀ ਬਹੁਤ ਵਧੀਆ ਸੀ ਪਹਿਲੀਆਂ ਮੁਬਾਰਕਾਂ ਤਾਂ ਪੀ ਟੀ ਸੀ ਪੰਜਾਬੀ ਨੂੰ ਕਿ ਐਡਾ ਵੱਡਾ ਮੰਚ ਇਹਨਾਂ ਸੁਰੀਲੇ ਬੱਚਿਆਂ ਵਾਸਤੇ ਲੈ ਕੇ ਆਏ ਦੂਸਰੀਆਂ ਮੁਬਾਰਕਾਂ ਇਹਨਾਂ ਜੱਜਸ ਨੂੰ ਹੈ ਜਿਹੜੇ ਇਹਨਾਂ ਨੂੰ ਚੁਣ ਕੇ ਇੱਥੇ ਤੱਕ ਲੈ ਕੇ ਆਏ ਔਰ ਤੀਸਰੀਆਂ ਮੁਬਾਰਕਾਂ ਕਿੱਟੂ ਭਾਅ ਜੀ ਨੇ ਜਿਹਨਾਂ ਨੇ ਦੀ ਤਿਆਰੀ ਕਰਵਾਈ ਸੋ ਸਾਰਾ ਇਹ ਕੰਬੀਨੇਸ਼ਨ ਜਿਹੜਾ ਆ ਉਹ ਅੱਜ ਦੇਖਣ ਨੂੰ ਮਿਲ ਰਿਹਾ ਸੀ ਸਾਨੂੰ ਸੋ ਬਹੁਤ ਬਹੁਤ ਮੁਬਾਰਕਾਂ ਬੱਚੇ ਬਹੁਤ ਘੈਂਟ ਗਿਆ ਬਹੁਤ ਸੋਹਣਾ ਥੈਂਕ ਯੂ ਸੋ ਮਚ ਅਜੇ ਕਿੱਟੂ ਭਾਅ ਜੀ ਬੜੀ ਵਧੀਆ ਪਰਫੋਰਮੈਂਸ ਰਹੀ ਹੈ ਪੰਕਜ ਦੀ ਪਰਫੋਰਮੈਂਸ ਦੇਖ ਕੇ ਮੈਨੂੰ ਵਾਕਈ ਇੱਦਾਂ ਲੱਗ ਰਿਹਾ ਸੀ ਕਿ ਲਖਵਿੰਦਰ ਵਡਾਲੀ ਛੋਟਾ ਹੋ ਕੇ ਮੇਰੇ ਸਾਹਮਣੇ ਖੜਾ ਹੋ ਕੇ ਪਰਫੋਰਮ ਕਰ ਰਿਹਾ ਥੈਂਕ ਯੂ ਸਰ ਦੈਟਸ ਗ੍ਰੇਟ ਜੀ ਉਹਦੀ ਪਰਫੋਰਮੈਂਸ ਦਾ ਸਟਾਈਲ ਜਿਹੜਾ ਸੀ ਉਹ ਉਸੇ ਤਰ੍ਹਾਂ ਦਾ ਸੀ ਵੈਰੀ ਗੁੱਡ ਜੜ ਤੇ ਕੋਕੇ ਅੱਜ ਪਰਫੋਰਮ ਕਰ ਥੈਂਕ ਯੂ ਸਰ ਕੀ ਬਾਤ ਹੈ ਵੀ ਤਾੜੀਆਂ ਮਾਰੋ ਜੀ ਪੰਕਜ ਵਾਸਤੇ ਲੋ ਜੀ ਹੁਣ ਤੱਕ ਸਾਡੇ ਦੋ ਕੰਟੈਸਟੈਂਟ ਆਪਣੇ ਗੀਤਾਂ ਨਾਲ ਪੂਰੀ ਪੂਰੀ ਕੋਸ਼ਿਸ਼ ਕਰ ਚੁੱਕੇ ਨੇ ਜੱਜਿਸ ਨੂੰ ਇੰਪ੍ਰੈਸ ਕਰਨ ਦੀ ਹੁਣ ਵਾਰੀ ਹੈ ਜੀ ਤੀਸਰੇ ਛੋਟੇ ਚੈਂਪ ਦੀ ਤੇ ਦੇਖਣ ਵਾਲੀ ਗੱਲ ਇਹ ਹੋਏਗੀ ਕਿ ਕਿਹੜਾ ਗੀਤ ਲੈ ਕੇ ਆਏਗਾ ਇਸ ਮੰਚ ਦੇ ਉੱਤੇ ਛੋਟਾ ਚੈਂਪ ਜੋ ਕੋਸ਼ਿਸ਼ ਕਰੇਗਾ ਸਾਡੇ ਜੱਜਿਸ ਨੂੰ ਇੰਪ੍ਰੈਸ ਕਰਨ ਦੀ ਵੇਲਾ ਹੋ ਗਿਆ ਜੀ ਇੱਕ ਛੋਟੀ ਜਿਹੀ ਬ੍ਰੇਕ ਦਾ ਸਮਾਂ ਮਿਲਦੇ ਫਿਰ ਆਪਾਂ ਇੱਕ ਛੋਟੀ ਜਿਹੀ ਬ੍ਰੇਕ ਤੋਂ ਬਾਅਦ ਸਥਾਈ ਥੋੜੀ ਕਮਜ਼ੋਰ ਸੀ ਅੰਤਰਾ ਅੱਛਾ ਸੀ ਦੂਸਰੀ ਚੀਜ਼ ਇਹ ਕਿ ਤੁਸੀਂ ਪੂਰਾ ਗਾਣਾ ਅੱਖਾਂ ਬੰਦ ਕਰਕੇ ਗਾਇਆ ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਇਸ ਮਿਊਜ਼ੀਕਲ ਗੇਮ ਦੇ ਵਿੱਚ ਨਾਮ ਜਿਸ ਦਾ ਅਮੁਲ ਵਾਇਸ ਆਫ ਪੰਜਾਬ ਛੋਟਾ ਚੈਂਪ ਸੀਜ਼ਨ 3 ਇੱਥੇ ਮਿਊਜ਼ਿਕ ਦੇ ਨਾਲ ਮਿਲਦੀ ਹੈ ਜੀ ਐਂਟਰਟੇਨਮੈਂਟ ਦੀ ਡੋਜ਼ ਬਿਲਕੁਲ ਫ੍ਰੀ ਹੁਣ ਬੱਚੇ ਹੀ ਗਾਣਗੇ ਤੇ ਬੱਚੇ ਹੀ ਛਾਣਗੇ ਸ਼ੋਅ ਦੇਖੋ ਪ੍ਰੈਜ਼ੈਂਟਰਸ ਡੇ ਕੋਲ ਗੇਟ ਡੈਂਟਲ ਕਰੀਮ ਐਂਡ ਗੁੱਡ ਨਾਈਟ ਐਡਵਾਂਸ ਐਕਟਿਵ ਪਲੱਸ ਸਿਸਟਮ ਐਸੋਸੀਏਟ ਸਪੌਂਸਰ ਨੇ ਵੈਦ ਰਿਸ਼ਿਕਾ ਅਰਸ਼ਕਲਪ ਦੋਸਤੋ ਹੁਣ ਤੱਕ ਤੁਸੀਂ ਦੋ ਸੁਰੀਲੇ ਬੱਚਿਆਂ ਦੀ ਸੁਣੀ ਮਿੱਠੀ ਆਵਾਜ਼ ਤੇ ਹੁਣ ਤੀਜਾ ਸੁਰੀਲਾ ਬੱਚਾ ਆਪਣੇ ਮਿੱਠੇ ਗੀਤ ਨਾਲ ਭਰੇਗਾ ਉੱਚੀ ਪ੍ਰਵਾਸ ਸੋ ਪਲੀਜ਼ ਵੈਲਕਮ ਰੋਹਨ ਪ੍ਰਿੰਸ ਸਭ ਧੋਖੇ ਨੇ ਤਕਦੀਰਾਂ ਦੇ ਮੈਂ ਹਾਲ ਵੇਖ ਲੈ ਹੀਰਾਂ ਦੇ ਸਭ ਧੋਖੇ ਨੇ ਤਕਦੀਰਾਂ ਜਦ ਪੁੱਛਦੇ ਪਿਆਰਾਂ ਲਈ ਦਿਲ ਹਾਮੀ ਭਰਦਾ ਏ ਤੈਨੂੰ ਪਿਆਰ ਤਾਂ ਕਰਦੀਆਂ ਵੇ ਦਿਲ ਟੁੱਟਣੋਂ ਡਰਦਾ ਏ ਤੈਨੂੰ ਪਿਆਰ ਤਾਂ ਕਰਦੀਆਂ ਵੇ ਦਿਲ ਟੁੱਟਣੋਂ ਡਰਦਾ ਏ ਮੈਂ ਹਾਲ ਵੇਖ ਲੈ ਕੱਟਣੀ ਸਿੱਖ ਲਾ ਰਾਤ ਹੋ ਗਿਆ ਨਾ
सिखना बात हो के आना एक दिल करदा कटनी सिखना रात हो के आना एक दिल करदा पौनी सिखना बात हो के आना ए कह के मेरा दिल मेरे नाल लड़दा है तेनू प्यार तां कर दिया दिल टुटनों डरदा है तेनू प्यार तां कर दिया वे दिल टुटनों डरदा है मैं हाल वेख ले हीरां दे थैंक यू रोहन प्रिंस क्या बात है रोहन प्रिंस ने अखा बंद करके सारा गाना गा दिता है चलो हुण आपां रोशन भाजी तुहाडे तों पुछदे आं तुहाडा गीत दसो फिर ये रोहन प्रिंस बनया प्रिंस वधिया यार सोहना गा थैंक यू सर मैं वधिया लग्या ते हाँ जी मैं उदों वधिया लगेगा जदों रोशन गा के सुनाएगा लगा सुन ली है ना मैं हाल वेख ले हीरां दे सब धोखे ने तकदीरां दे तू जद पुछ दे प्यारा ली वे दिल हामी भरदा है मैं तेनू प्यार तां कर दिया वे दिल टुटनों डरदा है हाल वेख ले हीरां दे वेरी गुड क्या बात थैंक यू सो मच रोशन भाजी बस एक एस दा फर्क है नाम तो साडा सेम ही है बहुत वधिया चलो होर सीखो जी दसो कमल सर जी तुहाडी कोशिश वधिया सी ते जिहड़ी कंपन है जिहड़ी आवाज़ दे ना विच ओह ते थोड़ा जिहा रियाज़ करो सा दा रियाज़ है ना ते उम्मीद करदा कि नैक्सट परफॉर्मेंस होर वधिया होएगी थैंक यू सर गॉड ब्लेस यू गाने दी गल तां जिथे तक है अच्छा सी गाना स्थाई थोड़ी कमज़ोर सी अंतरा अच्छा सी दूसरी चीज़ ये कि तुसी पूरा गाना अखा बंद करके गाया You should connect with everyone around you. Agge to a cheez da vi khyal rakhiyo. Theek hai? Thank you. Shukriya judges. Kittu bhaji. Badhiya gaya putar. Very good. Shabash. Hor mehnat karni hai, theek hai? Okay, God bless you. Zorda taaliyan ji Rohan Prince waste. Dosto is episode de vich hun tak 3 surile bacche apni performances de chuke ne. ते सानू सारा खुश कर चुके ने जी अपने गीतां नाल सद्दा देने जी अगले सुरीले बच्चे नूं ते इस लई आ रहा जी ते हुण साडे फोर्थ कंटेस्टेंट तो पहला साहिल भाजी सानू एक और टंग ट्विस्टर देणगे एवें टंग ट्विस्टर देणगे मैं बच्चा बुला रहा टंग ट्विस्टर कित्थों आ गया ऐ नहीं हुंदा हुंदा मैं सोचा सी तू मन गईआं हुण फिर देखो गिट्टू सर आरे ने फिर मेरा मूड ऑफ करता ओ तू टेंशन ना लै पुत्र टंग ट्विस्टर तैनूं मैं दस दिंदा अच्छा हुण गिट्टू भाई तुसीं दोगे हां बिल्कुल ਦੱਸਾਂ ਠੀਕ ਆ ਦੇ ਦਿਓ ਚਲੋ ਠੀਕ ਹੈ ਮੈਂ ਤੈਨੂੰ ਟੰਗ ਟਵਿਸਟਰ ਦੱਸਦਾ ਉਹ ਹੈ ਰਾਜਾ ਗੋਪ ਗਪੰਗਮ ਖਾਂ ਖਾਂ ਰਾਜਾ ਗੋਪ ਗਪੰਗਮ ਕਿਤੂ ਬਾਜੀ ਰਾਜਾ ਗੋਪ ਗਪੰਗਮ ਖਾਨ ਹਾਂ ਖਾਨ ਰਾਜਾ ਗੋਪ ਗਪੰਗਮ ਰਾਜਾ ਗੋਪ ਗਪੰਗਮ ਖਾਨ ਖਾਨ ਰਾਜਾ ਗੋਪ ਗੋ ਰਾਜਾ ਪੁੱਛੋ ਪੁੱਛੋ ਜਜਿਸ ਤੋਂ ਪੁੱਛਦੇ ਆ ਸਭ ਤੋਂ ਪਹਿਲਾਂ ਕਿੰਨੇ ਤੋਂ ਪੁੱਛੀਏ ਕਮਲ ਸਰ ਤੋਂ ਰਾਜੇ ਤੇਰੀ ਮੇਰੇ ਨਾਲ ਕੋਈ ਦੁਸ਼ਮਣੀ ਹੈ ਹੈ ਕਮਲ ਤੇਰੇ ਨਾਲ ਦੁਸ਼ਮਣੀ ਨਹੀਂ ਤੇਰੇ ਨਾਲ ਪਿਆਰ ਜ਼ਿਆਦਾ ਹੈ ਚਲੋ ਫਿਰ ਕਮਲ ਪਾਜੀ ਹੋ ਜੇ ਰਾਜਾ ਗੋਪ ਕਮ ਪਖਾਂ ਰਾਜਾ ਗੋਪ ਗਪੰਗਮ ਖਾਂ ਰਾਜਾ ਗੋਪ ਗਪੰਗਮ ਖਾਂ ਤੂੰ ਸਾਡਾ ਸਿਰ ਨਾ ਖਾ ਰੋਸ਼ਨ ਪਾਜੀ ਆ ਜਾਓ ਹੁਣ ਤੁਸੀਂ ਰਾਜਾ ਗੋਪ ਗਪੰਗਮ ਖਾਂ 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 ਦਾ ਰਾਜਾ ਹਾਂਜੀ ਰਾਜਾ ਗੋਪ ਗੋਪੰਗਮ ਖਾਨ ਖਾਨ ਰਾਜਾ ਗੋਪ ਗੋਪੰਗਮ ਗਪੰਗਮ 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 ਰਾਜਾ ਗੋਪ ਗਪੰਗਮ ਖਾਨ ਖਾਨ ਰਾਜਾ ਗੋਪ ਗਪੰਗਮ ਬਸ ਇਨਾ ਸੀ ਦਵਾਂਗੇ ਤੁਹਾਨੂੰ ਚਾਂਸ ਸੀ ਚਾਂਸ ਨਾ ਦੋ ਫਿਰ ਮੈਂ ਟਰਾਈ ਤੇ ਕੀਤਾ ਚਲੋ ਠੀਕ ਹੈ ਵੈਰੀ ਗੁੱਡ ਸੁਨਾਲੀ ਜੀ ਜ਼ੋਰਦਾਰ ਤਾੜੀਆਂ ਗ੍ਰੇਟ ਵੈਰੀ ਨਾਈਸ ਸੋ ਇਸ ਗੇਮ ਦਾ ਵਿਨਰ ਹੈ ਜੀ ਤੇਜਵੰਤ ਕਿਟੂ ਜੀ ਥੈਂਕ ਯੂ ਸੋ ਮਚ ਜਜਿਸ ਥੈਂਕ ਯੂ ਸੋ ਮਚ ਕਿੱਟੂ ਬਾਜੀ ਤੁਹਾਡੀ ਬਦੌਲਤ ਇੰਨਾ ਵਧੀਆ ਟੰਗ ਟਵਿਸਟਰ ਅਸੀਂ ਖੇਡਿਆ ਸੋ ਇਹ ਮਸਤੀ ਭਰਾ ਮਾਹੌਲ ਬਣਿਆ ਥੈਂਕ ਯੂ ਸੋ ਮਚ ਸੋਨਾਲੀ ਖੁਸ਼ ਆ ਹੁਣ ਚਲੀਏ ਅੱਗੇ ਹਾਂਜੀ ਪੱਕਾ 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 ਅਗਲਾ ਬੱਚਾ ਕਿਹੜਾ ਆ ਰਿਹਾ ਪਤਾ
अगला बच्चा है शबनम। शबनम पक्का? लो जी फिर दोस्तों इस मस्ती भरे माहौल दे विच इस माहौल नूं आपां संगीत दे रंग विच रंगदे हां ते इस दे लई बुलाने आ जी साडी सुरीली बच्ची शबनम नूं। वे मैं आसियां पावां कहिंदा ते सजणा मेरी अखीरें दी ये तेरी और वाते ओ था सब वस के उजड़े लग देने हो प मिल दे सी जड़ियों थावाते पावे पोटा पोटा चढ़ो मैनू यार दी बली पावे पोटा पोटा चढ़ो मैनू यार दी बली जन्मों कहती मैं ता जाना सोने यार दी गड़ी जन्मों कहती मैं ता जाना सोने यार दी गड़ी पावे पोटा पोटा चढ़ो मैनू यार दी बली पावे पोटा पोटा चढ़ो मैनू यार दी बली जन्मों कहती मैं ता जाना सोने यार दी गड़ी जन्मों कहती मैं ता जाना ਸ਼ਬਨਮ ਕਿੱਦਾਂ ਜੀ? ਵਧੀਆ ਲੱਗਿਆ ਪਰਫਾਰਮ ਕਰਕੇ? ਕਿਆ ਬਾਤ ਹੈ, ਮਤਲਬ ਕਿੱਟੂ ਬਾਜੀ ਇਸ ਦੀ ਆਵਾਜ਼ ਮਤਲਬ ਐਡੀ ਭਾਰੀ ਸੀਗੀ, ਮੈਂ ਅਜੇ ਅੱਖਾਂ ਬੰਦ ਕਰਕੇ ਸੁਣਾ ਤਾਂ ਮੈਨੂੰ ਐਂ ਲੱਗ ਰਿਹਾ ਸੀ ਕੋਈ ਵੱਡਾ ਹੀ ਗਾ ਰਿਹਾ। ਬਾਕੀ ਹੁਣ ਕਿਹੋ ਜਿਹਾ ਗਾਇਆ ਇਹ ਸਾਡੇ ਜੱਜ ਦੇ ਦੱਸਣਗੇ। ਸ਼ੁਰੂਆਤ ਕਰਾਂਗੇ ਰੋਸ਼ਨ ਭਾਜੀ ਤੋਂ। ਦਮ ਹੈ ਬੇਪਰਵਾਹ ਆਵਾਜ਼ ਜਿਹੜੀ ਹੁੰਦੀ ਹੈ ਨਾ, ਉਹ ਚੀਜ਼ ਇੱਦਾਂ ਲੱਗ ਰਹੀ ਸੀ ਜੇ ਮੈਂ ਵੀ ਅੱਖਾਂ ਬੰਦ ਕਰਕੇ ਐਵੇਂ ਲੱਗਦਾ ਸੀ ਕੋਈ ਵਧੀਆ ਆਰਟਿਸਟ ਜਿਹੜਾ ਉਹ ਪਰਫੋਰਮ ਕਰ ਰਿਹਾ, ਵਧੀਆ ਪਰਫੋਰਮ ਕਰ ਰਿਹਾ। ਫਿਲਹਾਲ ਵਾਸਤੇ ਬਹੁਤ ਵਧੀਆ। ਥੈਂਕ ਯੂ ਰੋਸ਼ਨ ਭਾਜੀ। ਕਮਲ ਜੀ ਬੜੀ ਠੋਸ ਆਵਾਜ਼, ਬੁਲੰਦ ਆਵਾਜ਼ ਜਿਹਨੂੰ ਕਹਿ ਸਕਦੇ ਹਾਂ। ਜੋਤੀ ਨੂਰਾ ਬਹੁਤ ਸਾਡੇ ਪੰਜਾਬ ਦਾ ਇੱਕ ਬਹੁਤ ਵੱਡਾ ਨਾਮ ਨੇ, ਬੜਾ ਸੋਹਣਾ ਕੁੜੀਆਂ ਗਾਉਂਦੀਆਂ, ਅਤੇ ਜਿੱਦਾਂ ਇਹ ਮੈਨੂੰ ਲੱਗਦਾ ਜੋਤੀ ਇਹਨੇ ਦੂਜੀ ਜੋਤੀ ਬਣਨਾ। ਥੈਂਕ ਯੂ ਜੀ ਸਚਿਨ ਜੀ। ਇਸ ਬੱਚੇ ਨੇ ਨਾ ਵੱਡੇ ਹੋ ਕੇ ਬਹੁਤ ਅੱਛਾ ਸਿੰਗਰ ਬਣਨਾ, ਮੈਨੂੰ ਉਹ ਸੰਭਾਵਨਾ ਨਜ਼ਰ ਆ ਰਹੀ ਇਹਨਾਂ ਦੀ ਆਵਾਜ਼ 'ਚੋਂ, ਇਹਨਾਂ ਦੀ ਗਾਇਕੀ 'ਚੋਂ। ਅੱਜ ਦਾ ਗਾਣਾ ਅੱਛਾ ਸੀ ਪਰ ਡੈਫੀਨੇਟਲੀ ਤੁਸੀਂ ਇਹਦੇ ਤੋਂ ਬਹੁਤ ਅੱਛਾ ਗਾ ਸਕਦੇ ਹੋ। ਥੈਂਕ ਯੂ ਸੋ ਮਚ ਅਜੇਸ ਕਿੱਟੂ ਭਾਜੀ। ਮੈਂ ਇਹੀ ਕਹਿਣਾ ਚਾਹੂੰਗਾ ਪੁੱਤਰ, ਆਪਾਂ ਥੋੜ੍ਹਾ ਹੋਰ ਤੜਕਾ ਲਾ ਕੇ ਪਕਾ ਕੇ ਲੈ ਕੇ ਆਵਾਂਗੇ ਨੈਕਸਟ ਟਾਈਮ, ਠੀਕ ਹੈ ਨਾ? ਵੈਰੀ ਗੁੱਡ। ਸੋ ਸੋਨਾਲੀ ਕਿਹੋ ਜਿਹੀ ਲੱਗੀ ਹੈ ਪਰਫਾਰਮੈਂਸ? ਬਹੁਤ ਮਜ਼ਾ ਆ ਰਿਹਾ ਮੈਨੂੰ, ਇੰਨੇ ਛੋਟੇ ਛੋਟੇ ਬੱਚੇ ਇੰਨੇ ਵੱਡਾ ਗਾਣਾ ਗਾ ਰਹੇ ਨੇ, ਲੇਕਿਨ ਮੈਂ ਦੋ ਕੁ ਲਾਈਨਾਂ ਇਹਦੇ ਨਾਲ ਜ਼ਰੂਰ ਗਾਊਂਗੀ। ਬਿਲਕੁਲ, ਮੇਰਾ ਮਨ ਕੀਤਾ ਇਹ ਗਾਣਾ ਗਾਉਂਦਾ ਕਿ ਇਹਨੇ ਬਹੁਤ ਵਧੀਆ ਗਾਇਆ। ਆਓ ਜੀ ਪਲੀਜ਼ ਜ਼ੋਰਦਾਰ ਤਾੜੀਆਂ ਜੀ ਸੋਨਾਲੀ ਵਾਸਤੇ। ਚੰਨੋ ਕਹਿੰਦੀ ਮੈਂ ਤਾਂ ਜਾਣਾ ਸੋਹਣੇ ਯਾਰ ਦੀ ਗਲੀ, ਪਾਵੇ ਪੋਟਾ ਪੋਟਾ ਚੜੋ ਮੈਨੂੰ ਯਾਰ ਦੀ ਬਲੀ, ਪਾਵੇ ਪੋਟਾ ਪੋਟਾ ਚੜੋ ਮੈਂ।
वाह जी वाह, थैंक यू सो मच सोनाली। वाकई जी कमाल कर देता सोनाली, मैं कह जी रोंगटे खड़े कर देते इस परफॉर्मेंस ने। जोरदार ताड़ियां सोनाली वास्ते। थैंक यू सो मच, थैंक यू, थैंक यू सोनाली, थैंक यू सो मच, थैंक यू। लो जी ओनचेस राउंड ਦੇ ਵਿੱਚ ਹੁਣ ਤੱਕ ਸਾਡੇ ਚਾਰ ਕੰਟੈਸਟੈਂਟਸ ਆਪਣੇ ਗੀਤਾਂ ਦਾ ਜਾਦੂ ਦਿਖਾ ਚੁੱਕੇ ਨੇ। ਹੁਣ ਦੇਖਣ ਵਾਲੀ ਗੱਲ ਇਹ ਹੋਈ ਕਿ ਜਿਹੜੇ ਚਾਰ ਸੁਰੇਲੇ ਬੱਚੇ ਇੱਥੇ ਪਰਫਾਰਮੈਂਸ ਦੇ ਚੁੱਕੇ ਨੇ, ਕਿ ਪੰਜਵਾਂ ਕੰਟੈਸਟੈਂਟ ਆਪਣੇ ਗੀਤ ਨਾਲ ਉਹਨਾਂ ਨੂੰ ਬੀਟ ਕਰ ਪਾਏਗਾ ਜਾਂ ਫਿਰ ਨਹੀਂ, ਇਹ ਤਾਂ ਸਾਨੂੰ ਪਤਾ ਚੱਲੇਗਾ ਜੀ ਇੱਕ ਛੋਟੀ ਜੀ ਬ੍ਰੇਕ ਤੋਂ ਬਾਅਦ। ਗੱਲ ਕਰਦੇ ਇਹਦੇ ਗਾਣੇ ਦੀ, ਗਾਣਾ ਤਾਂ ਮੈਂ ਤਾਂ ਭਰਾਵਾ ਸੱਚੀ ਗੱਲ ਦੱਸਾਂ, ਮੈਂ ਤਾਂ ਇੰਜੋਏ ਕਰ ਰਿਹਾ ਸੀ, ਮੈਂ ਤਾਂ ਡਾਂਸ ਵੀ ਕੀਤਾ, ਗਾਣਾ ਇਹਨੇ ਠੀਕ ਹੈ ਜਿੱਦਾਂ ਦਾ ਗਾਇਆ ਕੋਈ ਗੱਲ ਨਹੀਂ। ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ ਇਸ ਸੁਰੀਲੀ ਖੇਡ ਵਿੱਚ, ਨਾਮ ਹੈ ਜਿਸਦਾ ਅਮੁਲ ਵੌਇਸ ਆਫ ਪੰਜਾਬ ਛੋਟਾ ਚੈਂਪ ਸੀਜ਼ਨ 3। ਹੁਣ ਬੱਚੇ ਹੀ ਗਾਣਗੇ ਤੇ ਬੱਚੇ ਹੀ ਛਾਣਗੇ। ਸ਼ੋਅ ਦੇਖੋ ਪ੍ਰੈਜੈਂਟਰ ਨੇ ਕੋਲਗੇਟ ਡੈਂਟਲ ਕਰੀਮ ਐਂਡ ਗੁੱਡ ਨਾਈਟ ਐਡਵਾਂਸ ਐਕਟਿਵ ਪਲੱਸ ਸਿਸਟਮ। ਸਾਡੇ ਸ਼ੋਅ ਦੇ ਸਟਾਈਲ ਪਾਰਟਨਰ ਨੇ ਮੈਕਸ ਫੈਸ਼ਨ, ਲੁੱਕ ਗੁੱਡ ਫੀਲ ਗੁੱਡ। ਦੋਸਤੋ ਬ੍ਰੇਕ ਤੋਂ ਪਹਿਲਾਂ ਮੈਂ ਗੱਲ ਕੀਤੀ ਸੀ ਕਿ ਜਿਹੜਾ ਪੰਜਵਾਂ ਸੁਰੀਲਾ ਬੱਚਾ ਇੱਥੇ ਆਏਗਾ ਕੀ ਆਪਣੇ ਗੀਤ ਦੇ ਨਾਲ ਪਹਿਲੇ ਦੇ ਚਾਰ ਸੁਰੀਲੇ ਬੱਚਿਆਂ ਨੂੰ ਬੀਟ ਕਰ ਪਾਏਗਾ ਜਾਂ ਫਿਰ ਨਹੀਂ। ਸੋ ਹੁਣ ਦੇਖਦੇ ਹਾਂ ਇਸ ਦੀ ਪਰਫਾਰਮੈਂਸ ਤੇਜ਼ ਦੇ ਲਈ ਆ ਰਿਹਾ ਜੀ ਕਰਮਵੀਰ ਸਿੰਘ। ਰੋਮ ਰੋਮ ਵਿੱਚ ਵਾਸ ਸੱਜਣ ਦਾ ਕਮਾਲ ਕਮਾਲ। ਕਿੱਦਾਂ ਜੀ, ਠੀਕ ਠਾਕ? ਹਾਂਜੀ। ਚਲੋ ਫਿਰ ਆਪਾਂ ਹੁਣ ਜੱਜਿਸ ਤੋਂ ਪੁੱਛਦੇ ਹਾਂ ਕਿ ਜੱਜਿਸ ਨੂੰ ਇਹ ਗੀਤ ਕਿਹੋ ਜਿਹਾ ਲੱਗਿਆ। ਭਾਜੀ ਰੋਸ਼ਨ ਭਾਜੀ, ਕੀ ਹਾਲ ਹੈ ਕਰਮਵੀਰ? ਵਧੀਆ ਜੀ। ਵਧੀਆ? ਹਾਂਜੀ ਵਧੀਆ। ਆਪਣੇ ਆਪ ਨੂੰ ਵਧੀਆ ਲੱਗਿਆ? ਜਿਹੜਾ ਤੁਹਾਨੂੰ ਪਤਾ ਜੀ। ਉਹ ਤਾਂ ਤੁਹਾਨੂੰ ਪਤਾ ਜੀ।
ਪੁੱਤ ਗੱਲ ਇੱਦਾਂ ਵੀ ਅੱਜ ਤੋਂ ਨਾ ਕੋਈ 15 ਸਾਲ ਪਹਿਲਾਂ ਜਦੋਂ ਸਰਦੂਲ ਭਾਅ ਜੀ ਹੋਣੀ ਐਨ ਜੋਬਨ 'ਤੇ ਹੁੰਦੇ ਸੀ, ਉਸ ਟਾਈਮ ਸਿੱਖੇ ਹੋਏ ਕਲਾਕਾਰ ਜਿਹੜੇ ਆ ਉਹ ਚੱਲਦੇ ਹੁੰਦੇ ਸੀ, ਹੈ ਨਾ। ਹੁਣ ਟਾਈਮ ਚੇਂਜ ਹੋ ਗਿਆ, ਸਾਡੀ ਜਨਰੇਸ਼ਨ ਆ ਗਈ, ਇਹਦੇ 'ਚ ਸਿੱਖੇ ਹੋਏ ਵੀ ਚੱਲਦੇ ਆ ਅਤੇ ਉਹ ਵੀ ਚੱਲਦੇ ਜਿਹੜੇ ਨਹੀਂ ਸਿੱਖੇ ਹੋਏ। ਹੁਣ ਅਗਲੇ 15 ਸਾਲ ਬਾਅਦ ਤੇਰਾ ਟਾਈਮ ਆਉਣਾ, ਉਦੋਂ ਤੂੰ ਆਪ ਹੀ ਸੋਚ ਲਾ, ਭਾਵੇਂ ਸਿੱਖ ਭਾਵੇਂ ਨਾ ਸਿੱਖ, ਕੋਈ ਚੱਕਰ ਨਹੀਂ, ਆਪਦਾ ਮਸਤ ਹੋ ਗਏ ਗਾਹ ਤੂੰ, ਹੈ ਨਾ, ਆਪਦਾ ਮਸਤ ਹੋ ਗਏ ਗਾਹ, ਕੋਈ ਟੈਨਸ਼ਨ ਨਹੀਂ, ਕੋਈ ਸੁਰ ਨਹੀਂ ਹੁੰਦਾ, ਕੋਈ ਲੈ ਨਹੀਂ ਹੁੰਦੀ, ਬਸ ਅੱਖਾਂ ਬੰਦ, ਗੱਲ ਖਤਮ। ਲਓ ਜੀ, ਇਸ ਗੱਲ ਤੋਂ ਸਾਰੇ ਬੜੇ ਖੁਸ਼ ਹੋਏ ਨੇ, ਸੱਜਣ ਭਾਅ ਜੀ ਤਾਂ ਬਹੁਤ ਹੀ ਖੁਸ਼ ਹੋਏ ਨੇ ਭਾਅ ਜੀ। ਹੈ ਜੋ ਕਮੈਂਟ ਅੱਜ ਰੋਸ਼ਨ ਨੇ ਕੀਤਾ, ਇਹ ਬੜਾ ਪਰਫੈਕਟ ਔਰ ਬੜਾ ਸਹੀ ਕਮੈਂਟ ਕੀਤਾ। ਇਹ ਵਕਤ ਇੱਦਾਂ ਦਾ ਹੀ ਆਉਣਾ, ਜਦੋਂ ਤੱਕ ਇਸ ਬੱਚੇ ਨੇ ਜਵਾਨ ਹੋਣਾ ਨਾ, ਉਦੋਂ ਇੱਦਾਂ ਦਾ ਹੀ ਵਕਤ ਆਏਗਾ ਕਿ ਬਹੁਤੀ ਟੈਨਸ਼ਨ ਲੈਣ ਦੀ ਲੋੜ ਨਹੀਂ ਹੋਣੀ। ਬਟ ਗੱਲ ਕਰਦੇ ਹਾਂ ਇਹਦੇ ਗਾਣੇ ਦੀ, ਗਾਣਾ ਤਾਂ ਮੈਂ ਤਾਂ ਭਰਾਵਾ ਸੱਚੀ ਗੱਲ ਦੱਸਾਂ, ਮੈਂ ਤਾਂ ਇੰਜੋਏ ਕਰ ਰਿਹਾ ਸੀ, ਮੈਂ ਤਾਂ ਡਾਂਸ ਵੀ ਕੀਤਾ, ਗਾਣਾ ਇਹਨੇ ਠੀਕ ਹੈ ਜਿੱਦਾਂ ਦਾ ਗਾਇਆ, ਕੋਈ ਗੱਲ ਨਹੀਂ, ਟੈਨਸ਼ਨ ਨਹੀਂ ਲੈਣੀ ਬੇਟਾ, ਪਰਵਾਹ ਨਹੀਂ ਕਰਨੀ, ਪਰਵਾਹ ਨਹੀਂ ਕਰਨੀ। ਹੈ ਜੀ ਗਿੱਟੂ ਭਾਅ ਜੀ, ਕਮਲ ਭਾਜੀ ਬੜੀ ਐਨਰਜੀ ਨਾਲ ਗਾਣਾ ਗਾਇਆ ਯਾਰ ਤੂੰ, ਬਾਕੀ ਕਮੈਂਟ ਤਾਂ ਵੀਰੋਂ ਨੇ ਦੇ ਹੀ ਦਿੱਤੇ, ਪਰ ਮੈਂ ਇੱਕ ਗੱਲ ਕਹੂੰਗਾ ਕਿ ਥੋੜ੍ਹਾ ਜਿਹਾ ਧਿਆਨ, ਠੀਕ ਹੈ ਨਾ, ਸਮਝ ਗਿਆ ਮੈਂ ਕੀ ਗੱਲ ਕਹਿਣੀ ਚਾਹ ਰਿਹਾ ਨਾ, ਸਮਝ ਗਿਆ ਨਾ, ਓ ਵੈਰੀ ਗੁੱਡ, ਖੁਸ਼ ਰਹਿ। ਥੈਂਕ ਯੂ ਸੋ ਮਚ ਅਜੇਜ਼। ਹੁਣ ਆਪਾਂ ਇੱਕ ਕੰਮ ਕਰਾਂਗੇ, ਠੀਕ ਹੈ, ਪਤਾ ਹੀ ਕਰਨਾ ਕੀ ਕਰਨਾ, ਬ੍ਰੇਕ ਲੈਣੀ ਹੈ, ਜਾਂ ਮੇਰੇ ਨਾਲ ਨਾਲ ਬੋਲੋ, ਅਸੀਂ ਅਸੀਂ ਹੁਣੇ ਗਏ ਹੁਣੇ ਗਏ ਹੁਣੇ ਆਏ ਹੁਣੇ ਆਏ, ਮਿਲਦੇ ਹਾਂ ਜੀ ਮਿਲਦੇ ਹਾਂ ਜੀ, ਥੋੜੀ ਛੋਟੀ ਜੀ ਬ੍ਰੇਕ ਤੋਂ ਬਾਅਦ ਚੱਕ ਦੇ। ਸੁਰਾਂ ਦੇ ਨਾਲ ਰੰਗੀ ਹੋਈ ਪਰਫਾਰਮੈਂਸ, ਹਰ ਰੰਗ ਦੇ ਵਿੱਚ ਰੰਗੀ ਹੋਈ ਪਰਫਾਰਮੈਂਸ, ਮੇਰੇ ਵੱਲੋਂ ਸੀਗੀ ਸੱਤ ਰੰਗੀ ਪਰਫਾਰਮੈਂਸ। ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ, ਇੱਥੇ ਮਿਊਜ਼ਿਕ ਦੇ ਨਾਲ ਮਿਲਦੀ ਹੈ ਜੀ ਐਂਟਰਟੇਨਮੈਂਟ ਦੀ ਡੋਜ਼ ਬਿਲਕੁਲ ਫ੍ਰੀ। ਨਾਮ ਹੈ ਇਸਦਾ ਅਮੁਲ ਵੌਇਸ ਆਫ ਪੰਜਾਬ, ਥੋੜਾ ਜੈਮ ਸੀਜ਼ਨ 3। ਹੁਣ ਬੱਚੇ ਹੀ ਗਾਣ ਕੇ ਤੇ ਬੱਚੇ ਹੀ ਛਾੜ ਗਏ। ਕੋ ਪ੍ਰੈਜ਼ੈਂਟਰ ਨੇ ਕੋਲਗੇਟ ਡੈਂਟਲ ਕਰੀਮ ਐਂਡ ਗੁੱਡ ਨਾਈਟ ਐਡਵਾਂਸ ਐਕਟਿਵ ਪਲੱਸ ਸਿਸਟਮ। ਸਾਡੇ ਸ਼ੋਅ ਦੇ ਜੱਜਿਸ ਤੇ ਐਂਕਰ ਵਾਟਰ ਨੇ ਸਪੌਂਸਰ ਕੀਤਾ ਹੈ ਜਹਾਂਪਨਾ ਐਂਡ ਆਸ਼ੀਰਵਾਦ ਦੇ। ਲਓ ਜੀ, ਬ੍ਰੇਕ ਤੋਂ ਪਹਿਲਾਂ ਤਾਂ ਬੜੀ ਤਾਰੀਫ ਕੀਤੀ ਇਸ ਬੱਚੇ ਦੀ ਕਿੱਟੂ ਭਾਅ ਜੀ ਨੇ, ਜੱਜਿਸ ਨੇ, ਅਤੇ ਹੁਣ ਦੇਖਣਾ ਇਹ ਹੈ ਕਿ ਜਿਹੜਾ 6ਵਾਂ ਸੁਰੀਲਾ ਬੱਚਾ ਆਏਗਾ ਕਿ ਉਹ ਬਾਕੀ ਦੇ ਜਿਹੜੇ 5 ਬੱਚੇ ਨੇ ਜੋ ਪਰਫਾਰਮੈਂਸ ਦੇ ਚੁੱਕੇ ਨੇ ਉਹਨਾਂ ਨੂੰ ਟੱਕਰ ਦੇ ਪਾਏਗਾ ਜਾਂ ਫਿਰ ਨਹੀਂ। ਸੋ ਸੱਦਾ ਦਿੰਦੇ ਹਾਂ ਜੀ ਨੰਦ ਨੂੰ। ਕੱਚ ਤੇ
ਸਿਰ ਤੇ ਲਵੇ ਦੁਪੱਟਾ ਨੀ ਬਹੁਤੀ ਸੋਹਣੀ ਲੱਗਦੀ ਹੈ ਜਦ ਸਿਰ ਤੇ ਲਵੇ ਦੁਪੱਟਾ ਨੀ ਬਹੁਤੀ ਸੋਹਣੀ ਲੱਗਦੀ ਹੈ ਮੈਂ ਮਰ ਜਾਂ ਸੋਹਣੀ ਲੱਗਦੀ ਹੈ ਤੇਰਾ ਸੂਟ ਪੰਜਾਬੀ ਨੰਦ ਸਿਮਰਨ ਤੁਹਾਡਾ ਸਾਥੀ ਸੀਗਾ ਪਿਛਲੇ ਸੀਜ਼ਨ ਦੇ ਵਿੱਚ ਫਿਰ ਕਿਹੋ ਜਿਹੀ ਲੱਗੀ ਤੁਸੀਂ ਦੱਸ ਦਿਓ ਕਿਹੋ ਜਿਹੀ ਪਰਫਾਰਮੈਂਸ ਲੱਗੀ ਪਹਿਲੇ ਵੀ ਵਧੀਆ ਹੀ ਗਾਉਂਦਾ ਸੀ ਹੁਣ ਵੀ ਵਧੀਆ ਗਾਉਂਦਾ ਅੱਛਾ ਚਲੋ ਫਿਰ ਹੁਣ ਆਪਾਂ ਜੱਜਿਸ ਤੋਂ ਪੁੱਛਦੇ ਕਿ ਜੱਜਿਸ ਇਸ ਪਰਫਾਰਮੈਂਸ ਦੇ ਬਾਰੇ ਕੀ ਕਹਿਣਾ ਚਾਹੁੰਦੇ ਨੇ ਕਮਲ ਭਾਜੀ ਤੁਸੀਂ ਦੱਸੋ ਨੰਦ ਛਾ ਗਿਆ ਸੁਰਾਂ ਦੇ ਨਾਲ ਰੰਗੀ ਹੋਈ ਪਰਫਾਰਮੈਂਸ ਹਰ ਰੰਗ ਦੇ ਵਿੱਚ ਰੰਗੀ ਹੋਈ ਪਰਫਾਰਮੈਂਸ ਮੇਰੇ ਵੱਲੋਂ ਸੀਗੀ ਸੱਤ ਰੰਗੀ ਪਰਫਾਰਮੈਂਸ ਗੋਡ ਬਲੈਸ ਯੂ ਆ ਗਿਆ ਆਨੰਦ ਆ ਗਿਆ ਆਨੰਦ ਫਿਰ ਦੁਬਾਰਾ ਉਸੇ ਸਟੇਜ ਦੇ ਉੱਤੇ ਉਹੀ ਹਸਮੁਖ ਜਿਹਾ ਚਿਹਰਾ ਉਵੇਂ ਹੀ ਹੱਸਦਾ ਖਿੜਦਾ ਮੇਰੇ ਵੱਲੋਂ ਵੀ ਇਹ ਚੱਕ ਦੇ ਪਰਫਾਰਮੈਂਸ ਜਿਹੜਾ ਪਿੱਛੇ ਮੇਗਾ ਆਡੀਸ਼ਨ 'ਚ ਮਿਸ ਹੋ ਗਿਆ ਸੀ ਉਹ ਆਨੰਦ ਵਾਪਸ ਆਇਆ ਅਤੇ ਮੇਰੇ ਵੱਲੋਂ ਸੀ ਸੁਪਰ ਹਿੱਟ ਪਰਫਾਰਮੈਂਸ ਹਾਂਜੀ ਕਿੱਟੂ ਭਾਅ ਜੀ ਵੈਰੀ ਗੁੱਡ ਜੜ ਤੇ ਕੋਕੇ ਸਿਰਾ ਲਾਤਾ ਯਾਰ ਵੈਰੀ ਗੁੱਡ ਸ਼ਾਬਾਸ਼ ਜ਼ੋਰਦਾਰ ਤਾੜੀ ਆਨੰਦ ਵਾਸਤੇ ਸੋ 6 ਦੀ 6 ਪਰਫਾਰਮੈਂਸਿਸ ਹੋ ਚੁੱਕੀਆਂ ਨੇ ਅਤੇ ਜੱਜਿਸ ਕਿੱਟੂ ਭਾਅ ਜੀ ਮੈਂ ਇੱਕ ਗੱਲ ਸੋਚ ਰਿਹਾ ਸੀ ਕਿ ਮਾਹੌਲ ਇੰਨਾ ਵਧੀਆ ਬਣਿਆ ਹੋਇਆ ਕਿਉਂ ਨਾ ਇਸ ਮਾਹੌਲ ਨੂੰ ਆਪਾਂ ਅੱਗੇ ਹੋਰ ਵਧਾਈਏ ਜਮਾਂ ਜਮਾਂ ਕਮਲ ਭਾਅ ਜੀ ਬਿਲਕੁਲ ਠੀਕ ਆਈਡੀਆ ਜੀ ਬਿਲਕੁਲ ਬਿਲਕੁਲ ਫਿਰ ਸ਼ੁਰੂ ਹੋ ਜਾਓ ਗਾਣਾ ਤੁਹਾਨੂੰ ਗਾਣਾ ਪੈਣਾ ਹੈ ਇਸ ਮਾਹੌਲ ਨੂੰ ਅੱਗੇ ਤੁਸੀਂ ਵਧਾਓਗੇ ਕਮਲ ਭਾਅ ਜੀ ਲਈ ਜ਼ੋਰਦਾਰ ਤਾੜੀ ਇੱਕ ਵਾਰ ਪਤਾ ਨਹੀਂ ਰੱਬ ਕਿਹੜਿਆਂ ਰੰਗਾਂ ਵਿੱਚ ਰਾਜ਼ੀ ਉਹ
ਤਾਂ ਦੋਸਤੋ ਇਹਨਾਂ ਪਿਆਰੀ ਮੂਮੈਂਟਸ ਤੋਂ ਬਾਅਦ ਹੁਣ ਵੇਲਾ ਆ ਗਿਆ ਕਿ ਆਪਾਂ ਦੇਖੀਏ ਅੱਜ ਦੇ ਇਸ ਐਪੀਸੋਡ ਦੀ ਅਮੁਲ ਕੂਲ ਮੂਮੈਂਟ ਆਫ ਦਾ ਡੇ। ਇਹ ਪਰਫਾਰਮੈਂਸ ਸੀ ਸੁਪਰ ਡੂਪਰ ਹਿੱਟ। ਕੀ ਬਾਤ ਹੈ ਉੱਥੋਂ ਤੇ ਇੱਥੇ ਤੱਕ ਦਾ ਸਫ਼ਰ ਜਿਹੜਾ ਨਾ ਉਹ ਬਹੁਤ ਮਾਇਨੇ ਰੱਖਦਾ ਆਪਣੇ ਅਤੇ ਇਸਦੇ ਨਾਲ ਹੀ ਨਾਲ ਅਸੀਂ ਬਹੁਤ ਬਹੁਤ ਧੰਨਵਾਦ ਕਰਨਾ ਚਾਹਾਂਗੇ ਸਾਡੇ ਸ਼ੋਅ ਦੇ ਗੈਸਟ ਦਾ, ਯਾਨੀ ਕਿ ਸੋਨਾਲੀ ਡੋਗਰਾ ਦਾ। ਸੋ ਸੋਨਾਲੀ, ਤੁਸੀਂ ਸ਼ੋਅ ਦੇ ਵਿੱਚ ਆਏ, ਇਹਨਾਂ ਬੱਚਿਆਂ ਦਾ ਹੌਸਲਾ ਵਧਾਇਆ, ਇਹਨਾਂ ਦੀ ਪਰਫਾਰਮੈਂਸਿਸ ਦਾ ਤੁਸੀਂ ਮਜ਼ਾ ਲਿੱਤਾ। ਸੋ ਓਵਰਆਲ ਐਕਸਪੀਰੀਅੰਸ ਕਿਹੋ ਜਿਹਾ ਰਿਹਾ ਜੀ, ਕਿਹੋ ਜਿਹਾ ਫੀਲ ਹੋਇਆ ਅੱਜ? ਬਹੁਤ ਵਧੀਆ ਐਕਸਪੀਰੀਅੰਸ ਰਿਹਾ ਔਰ ਇੰਜੋਏ ਕਰ ਰਹੀ ਹਾਂ ਸਾਰਿਆਂ ਦੀ ਪਰਫਾਰਮੈਂਸਿਸ। PTC ਪੰਜਾਬੀ ਨੇ ਮੈਨੂੰ ਇੰਨਾ ਵਧੀਆ ਪਲੈਟਫਾਰਮ ਦਿੱਤਾ ਕਿ ਮੈਂ ਪੂਰੇ ਵਰਲਡ ਦੇ ਵਿੱਚ, ਅੱਜ ਮੈਨੂੰ ਲੋਕ ਜਾਣ ਰਹੇ ਨੇ ਕਿ ਮੈਂ ਵੋਇਸ ਆਫ ਪੰਜਾਬ ਦੀ ਵਿਨਰ ਹਾਂ। ਲੇਕਿਨ ਮੈਂ ਉਹੀ ਆਪਣਾ ਜੋ ਮੇਰਾ ਸਫ਼ਰ ਸੀਗਾ ਉਹ ਮੈਂ ਕਦੀ ਨਹੀਂ ਭੁੱਲ ਸਕਦੀ, ਕਿਉਂਕਿ ਇੱਕ ਪਹਿਲਾ ਪਲੈਟਫਾਰਮ ਸੀ ਮੇਰੇ ਲਈ, ਮੈਂ ਵਿਨ ਕੀਤਾ। ਅੱਗੇ ਵੀ ਮੈਂ ਕੋਸ਼ਿਸ਼ ਕਰਾਂਗੀ ਕਿ ਇਸ ਪਲੈਟਫਾਰਮ ਦਾ ਨਾਮ ਰੋਸ਼ਨ ਕਰਾਂ। ਬਿਲਕੁਲ ਜੀ, ਸਾਨੂੰ ਵੀ ਮਾਣ ਹੈ ਕਿ ਤੁਸੀਂ ਉਹ ਸਟਾਰ ਹੋ ਜੋ ਇਸ ਪਲੈਟਫਾਰਮ ਤੋਂ ਨਿਕਲੇ ਹੋ, ਜਿਨ੍ਹਾਂ ਦਾ ਨਾਮ ਪੂਰੀ ਦੁਨੀਆਂ ਦੇ ਵਿੱਚ ਲੋਕ ਜਾਣਦੇ ਨੇ। ਸੋ ਦੋਸਤੋ, ਇਹ ਸੀਗਾ ਜੀ ਪ੍ਰੀਲੀਪ ਰਾਊਂਡਸ ਦਾ ਤੀਸਰਾ ਐਪੀਸੋਡ, ਜਿਸ ਦੇ ਵਿੱਚ 6 ਬੱਚਿਆਂ ਨੇ ਆਪਣੀ ਪਰਫਾਰਮੈਂਸਿਸ ਦਿੱਤੀਆਂ। ਮੈਗਾ ਆਡੀਸ਼ਨ ਦੇ ਵਿੱਚ ਜਿਹੜੇ 24 ਸੁਰੀਲੇ ਬੱਚੇ ਚੁਣੇ ਗਏ ਸੀ, ਉਹਨਾਂ ਦੇ ਵਿੱਚੋਂ ਤੁਸੀਂ 18 ਬੱਚਿਆਂ ਦੀਆਂ ਪਰਫਾਰਮੈਂਸਿਸ ਦਾ ਮਜ਼ਾ ਲੈ ਚੁੱਕੇ ਹੋ। ਬਾਕੀ ਬੱਚੇ ਨੇ 6 ਬੱਚੇ, ਇਹ ਹੋਣਗੇ ਜੀ ਕੱਲ੍ਹ ਦੇ ਐਪੀਸੋਡ ਦੇ ਵਿੱਚ। ਸੋ ਦੇਖਣਾ ਨਾ ਭੁੱਲਣਾ ਜੀ। ਉਸ ਤੋਂ ਬਾਅਦ ਸ਼ੁਰੂ ਹੋਣਗੇ ਜੀ ਅਸਲੀ ਮੁਕਾਬਲੇ ਇਹਨਾਂ 24 ਸੁਰੀਲਿਆਂ ਦੇ ਵਿੱਚ। ਹੁਣ ਦਿਓ ਜੀ ਸਾਨੂੰ ਇਜਾਜ਼ਤ, ਦੇਖਦੇ ਰਹੋ PTC ਪੰਜਾਬੀ। ਅਤੇ ਇੱਕ ਗੱਲ ਰੱਖੋ ਯਾਦ, ਹੁਣ ਬੱਚੇ ਗਾਣਗੇ ਅਤੇ ਬੱਚੇ ਛਾਣਗੇ। ਲਵ ਯੂ ਆਲ।